ਬਿੱਲੀ ਦਾ ਪ੍ਰੈਸ਼ਰ ਪੈ ਗਿਆ ਕੁੱਤੇ ਤੇ ਬੋਲੇ ਬੋਲਦਾ ਭਾਈ ਮੈਂ ਤਾਂ ਪਹਿਲੀ ਵਾਰੀ ਅੱਜ ਆਵਾਜ਼ ਸੁਣੀ ਆੜੀ ਜਿਹੜੇ ਗੱਲ ਗਲੀ 'ਚ ਵੀ ਛੱਡਿਆ ਸੀ ਬਾਹਰ ਨਹੀਂ ਬੋਲਦਾ ਸੀ ਅਸੀਂ ਪਿੰਡ ਵਾਲਿਆਂ ਨੇ ਵੀ ਕਹਿ ਸਕਦੇ ਹਾਂ ਕਿ ਤੁਸੀਂ ਦੁੱਧ ਤੇ ਰੋਟੀ ਤੇ ਇਹ ਚੱਕੀ ਕੁੱਤੇ ਵੱਡੀ ਪਾਲਦੇ ਹੋ ਤੇ ਅਸੀਂ ਜਿਹੜਾ ਕਿ ਪਾਣੀ ਤੇ ਪਾਲਿਆ ਹਾਂ ਉਹ ਗਈ ਉਹ ਤਾਂ ਚਲੀ ਗਈ ਉਹ ਪੈ ਆ ਗਏ ਨਹੀਂ ਨਹੀਂ ਵੜਦਾ ਨਹੀਂ ਉਹਦੇ ਕੰਨ ਤੇ ਲੱਗਦੀ ਤੇ ਬਹੁਤਾ